Hi everyone, so welcome back to Mongaz school life. So आज आप बनाने लगे हैं करेला fry. So as you can see, here we have our bittergourd. So guys, अभी भी मेरी आज हेल्प कर रहे हैं ਆਪਾਂ ਜਦੋਂ ਵੀ ਕੁਕਿੰਗ ਕਰਦੇ ਆ ਅਸੀਂ ਦੋਵੇਂ ਇਕੱਠੇ ਕੁਕਿੰਗ ਕਰਦੇ ਹੁੰਨੇ ਆ ਸੋ ਗਾਇਸ ਅਮੀਸ਼ਾ ਤੁਹਾਨੂੰ ਹੁਣ ਦੋ ਸੀਕ੍ਰੇਟ ਦੱਸੇਗੀ। ਸੋ ਪਹਿਲਾ ਸੀਕ੍ਰੇਟ ਆਪਣਾ ਇਹ ਹੋਏਗਾ ਜਿਹਦੇ ਨਾਲ ਆਪਣੇ ਕਰੇਲੇ ਬਿਟਰ ਨਾ ਹੋਣ ਐਂਡ ਸੈਕਿੰਡ ਸੀਕ੍ਰੇਟ ਆਪਣਾ ਹੋਏਗਾ ਜਿਹਦੇ ਨਾਲ ਆਪਾਂ ਇਹਨੂੰ ਇੱਕ ਹੈਲਦੀ ਤਰੀਕੇ ਨਾਲ ਬਣਾ ਸਕੀਏ। ਆਜੋ ਫਿਰ ਸ਼ੁਰੂ ਕਰੀਏ। ਚਲ ਠੀਕ ਹੈ, ਫਿਰ ਆਪਾਂ ਥਰੂ ਆਊਟ ਦਾ ਵੀਡੀਓ ਆਪਾਂ ਇਹਦੇ ਬੈਨੀਫਿਟਸ ਵੀ ਸ਼ੇਅਰ ਕਰ ਦਾਂਗੇ ਹਨਾ। ਲੱਛਾ ਪਰਾਂਠਾ ਵੀ ਦੱਸੋ ਮਾੜਾ ਜਿਹਾ। ਬਹੁਤ ਘੈਂਟ ਆ। ਚਲੋ ਹੁਣ ਬਹੁਤ ਗੱਲਾਂ ਮਾਰ ਲਿਆ, ਹੁਣ ਆਪਾਂ ਇਹਨੂੰ ਬਣਾਉਣਾ ਵੀ ਸਟਾਰਟ ਕਰੀਏ। ਸਭ ਤੋਂ ਪਹਿਲਾਂ ਆਪਾਂ ਕਰੇਲੇ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਅਤੇ ਉਹਨੂੰ ਇੱਦਾਂ ਥਿਨ ਸਲਾਈਸਿਸ ਦੇ ਵਿੱਚ ਕੱਟ ਕਰ ਲੈਣਾ ਹੈਗਾ। ਸੋ ਮੈਨੂੰ ਇਹਦੇ ਸੀਡਸ ਨਹੀਂ ਪਸੰਦ ਤਾਂ ਮੈਂ ਇਹਨੂੰ ਰਿਮੂਵ ਕਰ ਰਹੀ ਹਾਂ। ਅਗਰ ਤੁਹਾਨੂੰ ਅੱਛੇ ਲੱਗਦੇ ਆ ਤਾਂ ਤੁਸੀਂ ਇੱਦਾਂ ਵੀ ਰਹਿਣ ਦੇ ਸਕਦੇ ਹੋ। ਆ ਦੇਖੋ ਆਪਾਂ ਹੁਣ ਸੀਡਸ ਨਿਕਾਲਤੇ ਆ। ਅੱਛਾ ਫਿਰ ਆ ਕੀ ਹੁਣ ਕਰਨਾ ਹੈ? ਇਸ ਤੋਂ ਬਾਅਦ ਕਿਹੜਾ ਸਟੈਪ ਹੈ? ਇਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਲਗਾਣੇ ਆ। ਕਿਹੜੇ ਮਸਾਲੇ ਲਾਣੇ ਆ? ਮੈਨੂੰ ਨਹੀਂ ਪਤਾ। ਨਹੀਂ, ਇਹਦੇ ਬਾਅਦ ਆਪਾਂ ਇਹਦੇ ਵਿੱਚ ਥੋੜਾ ਪਾਣੀ ਪਾ ਕੇ ਨਮਕ ਪਾਵਾਂਗੇ, 1 ਚਮਚ ਨਮਕ ਪਾਵਾਂਗੇ ਤਾਂ ਕਿ ਇਹ ਜਿਹੜੀ ਇਹਦੀ ਬਿਟਰਨੈਸ ਹੈਗੀ ਆ ਉਹ ਥੋੜੀ ਘੱਟ ਜਾਏ। ਜੇ ਤੁਹਾਨੂੰ ਬਿਟਰ ਪਸੰਦ ਹੈ ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਨੂੰ ਸਾਲਟ ਵਾਟਰ ਦੇ ਵਿੱਚ 15 to 30 ਮਿੰਟ ਲਈ ਸੋਕ ਕਰਕੇ ਰੱਖ ਦੇਣਾ। गाइस देखो अभी कह रहे हैं कि तुसी लाइक सब्सक्राइब ते शेयर करनी है, ठीक है। And now we are adding 1 teaspoon salt. अभी ने काफी ज्यादा नमक पाता लगता कितना बड़ा बहुत। ਸੋ ਸਾਲਟ ਐਡ ਕਰਨ ਨਾਲ ਜਿਹੜੀ ਕਰੇਲੇ ਦੀ ਬਿਟਰਨੈਸ ਹੈ ਉਹ ਵੈਪਰਾਈਜ਼ ਹੋ ਜਾਏਗੀ। ਐਂਡ ਹੁਣ ਆਪਾਂ ਪਿਆਜ਼ ਕੱਟ ਲਾਂਗੇ। ਪਿਆਜ਼ ਨੂੰ ਮੈਂ ਇੱਥੇ ਚੌਪ ਵੀ ਕਰਾਂਗੀ ਐਂਡ ਲੰਬੇ ਸਲਾਈਸਿਸ ਦੇ ਵਿੱਚ ਵੀ ਕੱਟਾਂਗੀ। ਸੋ ਅਕੋਰਡਿੰਗ ਟੂ ਮੀ ਟੁਗੇਦਰ ਦੇ ਕ੍ਰੀਏਟ ਅ ਪਰਫੈਕਟ ਬੈਲੈਂਸ ਆਫ ਫਲੇਵਰਸ ਐਂਡ ਆਲਸੋ ਲਾਈਕ ਇਟ ਐਡਸ ਅ ਰਿਚ ਫਲੇਵਰ ਟੂ ਦ ਡਿਸ਼। ਸੋ ਇਟਸ ਮਾਈ ਪਰਸਨਲ ਫੇਵਰੇਟ ਕਰੇਲਾ ਐਂਡ ਪਿਆਜ਼। ਸੋ ਹੁਣ ਅੱਧਾ ਘੰਟਾ ਹੋ ਗਿਆ ਇਹਨੂੰ ਰੱਖੇ ਨੂੰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਠੀਕ ਹੈ, ਹੁਣ ਮੈਂ ਸਾਰੇ ਸਲਾਈਸਿਸ ਨੂੰ ਕੱਢ ਲਿਆ ਪਲੇਟ ਦੇ ਵਿੱਚ। ਚਲੋ ਹੁਣ ਆਪਾਂ ਕਰੇਲੇ ਪਿਆਜ਼ ਦੀ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਇਹ ਰਹੇ ਆਪਣੇ ਪਿਆਜ਼ ਅਤੇ ਇਹ ਰਹੇ ਕਰੇਲੇ। ਨਾਓ ਵੀ ਆਰ ਆਲ ਸੈਟ। ਸੋ ਇੱਕ ਕੜਾਹੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਓਲਿਵ ਆਇਲ ਲੈ ਲਾਂਗੀ ਅਤੇ ਉਹਦੇ ਵਿੱਚ ਥੋੜ੍ਹਾ ਜੀਰਾ ਪਾ ਦਾਂਗੀ। ਜੀਰਾ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਗਾਰਲਿਕ ਐਡ ਕਰਾਂਗੀ। ਉਪਸ, ਗਾਰਲਿਕ ਪਾ ਨਹੀਂ ਆ ਰਿਹਾ, ਸੌਰੀ। ਓਕੇ, ਸੋ ਲੈਟ ਮੀ ਐਡ ਇਟ। ਸੋ ਇੱਥੇ ਮੈਂ ਗਾਰਲਿਕ ਐਡ ਕਰਤਾ। ਹੁਣ ਜਿਹੜੇ ਕਰੇਲੇ ਆ ਆਪਾਂ ਸਲਾਈਸਿਸ ਕੱਟੀਆਂ ਸੀਗੀਆਂ ਉਹ ਐਡ ਕਰ ਦੇਣੇ ਆ। ਸੋ ਪਹਿਲੇ ਕਰੇਲੇ ਨੂੰ ਆਪਾਂ 2 ਤੋਂ 3 ਮਿੰਟ ਲਈ ਕੁੱਕ ਕਰ ਲੈਣਾ ਐਂਡ ਆਫਟਰ ਦੈਟ ਆਪਾਂ ਇਹਦੇ ਵਿੱਚ ਅਨੀਅਨਸ ਐਡ ਕਰਾਂਗੇ ਐਂਡ ਅਨੀਅਨਸ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈਗਾ। ਸੋ ਐਸ ਬਿਗਨਿੰਗ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ 2 ਸੀਕ੍ਰੇਟ ਸ਼ੇਅਰ ਕਰਾਂਗੀ। ਪਹਿਲਾ ਸੀਕ੍ਰੇਟ ਆਪਣਾ ਸਾਲਟ ਵਾਲਾ ਸੀ ਜਿਹਦੇ ਨਾਲ ਇਹਦੀ ਬਿਟਰਨੈਸ ਘੱਟ ਜਾਏਗੀ ਐਂਡ ਸੈਕਿੰਡ ਜਿਹੜਾ ਇਹਨੂੰ ਆਪਾਂ ਹੈਲਦੀ ਕਿੱਦਾਂ ਬਣਾਇਆ, ਆਇਲ ਘੱਟ ਪਾ ਕੇ। ਸੋ ਗਾਇਸ ਮੈਨੂੰ ਤਾਂ ਅਭੀ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਸੋ ਮੈਂ ਸੋਚਿਆ ਕਿ ਆਪਾਂ ਲੱਛਾ ਪਰਾਂਠਾ ਵੀ ਬਣਾ ਲੈਂਦੇ ਹਾਂ ਨਾਲ। ਸੋ ਲੱਛਾ ਪਰਾਂਠਾ ਬਣਾਉਣ ਲਈ ਇੱਕ ਰੋਟੀ ਦੇ ਉੱਤੇ ਮੈਂ ਦੇਸੀ ਘਿਓ ਲਾਵਾਂਗੀ। ਮੈਂ ਇੱਥੇ 1 ਚਮਚ ਦੇਸੀ ਘੀ ਲਾ ਰਹੀ ਹਾਂ ਐਂਡ ਆਫਟਰ ਦੈਟ ਇਹਦੇ 'ਤੇ ਮੈਂ ਸਾਲਟ ਐਡ ਕਰ ਰਹੀ ਹਾਂ। ਠੀਕ ਹੈ, ਸਾਲਟ ਐਡ ਕਰਨ ਤੋਂ ਬਾਅਦ ਬਲੈਕ ਪੈਪਰ, ਰੈੱਡ ਚਿੱਲੀ ਐਂਡ ਥੋੜ੍ਹਾ ਜਿਹਾ ਗਰਮ ਮਸਾਲਾ ਐਂਡ ਆਫਟਰ ਦੈਟ ਆਈ ਐਮ ਐਡਿੰਗ ਕੋਰੀਐਂਡਰ। ਸੋ ਇਹਨੂੰ ਇੱਦਾਂ ਸਲਾਈਸਿਸ ਦੇ ਵਿੱਚ ਨਾਈਫ ਦੇ ਨਾਲ ਕੱਟ ਲੈਣਾ ਹੈ। ਆਫਟਰ ਦੈਟ ਇਹਨੂੰ ਆਪਾਂ ਰੋਲ ਕਰ ਲੈਣਾ। ਠੀਕ ਹੈ, ਤੁਸੀਂ ਦੇਖ ਹੀ ਰਹੇ ਹੋ ਆਪਾਂ ਇਹਨੂੰ ਇੱਦਾਂ ਰੋਲ ਕਰ ਲੈਣਾ। ਠੀਕ ਹੈ, ਐਂਡ ਅਗੇਨ ਵੀ ਹੈਵ ਟੂ ਰੋਲ ਇਟ ਦਿਸ ਵੇ ਐਜ਼ ਯੂ ਕੈਨ ਸੀ ਇਨ ਦਾ ਵੀਡੀਓ। ਐਂਡ ਹੁਣ ਇਹ ਆਪਣਾ ਪੇੜਾ ਬਣ ਗਿਆ। ਠੀਕ ਹੈ, ਪੇੜੇ ਨੂੰ ਆਪਾਂ ਜਦੋਂ ਵੇਲਣਾ ਨਾ ਆਪਾਂ ਬਹੁਤ ਹੀ ਲਾਈਟ ਹੈਂਡ ਨਾਲ ਵੇਲਣਾ ਹੈ। ਠੀਕ ਹੈ, ਤਾਂ ਕਿ ਇਹਦੀ ਲੇਅਰਸ ਵਧੀਆ ਬਣਨ। ਹਾਏ ਕਿੰਨਾ ਸੋਹਣਾ ਲੱਗਦਾ ਪਿਆ, ਇਹਨੂੰ ਦੇਖ ਕੇ ਮੈਨੂੰ ਹੋਰ ਭੁੱਖ ਲੱਗੀ ਜਾਂਦੀ ਹੈ। ਅਤੇ ਹੁਣ ਆਪਾਂ ਇੱਥੇ ਯੂਜ਼ ਕਰਾਂਗੇ ਆਪਣਾ ਪੰਜਾਬੀ ਸਟਾਈਲ ਥੋੜ੍ਹਾ ਜਿਹਾ ਦੇਸੀ ਘੀ ਐਡ ਕਰਾਂਗੇ। ਤੁਹਾਨੂੰ ਵੀ ਪਤਾ ਹੀ ਹੈ ਦੇਸੀ ਘੀ ਤੋਂ ਬਿਨਾਂ ਪਰਾਂਠਾ ਹੁੰਦਾ ਹੀ ਨਹੀਂ ਹੈ, ਰਾਈਟ। ਸੋ ਇਹ ਬਣ ਗਿਆ ਆਪਣਾ ਫਲੇਕੀ ਡੈਲੀਕੇਟ ਲੱਛਾ ਪਰਾਂਠਾ। ਸੋ ਲੈਟ ਮੀ ਸ਼ੋ ਯੂ ਦ ਲੇਅਰਸ ਹੀਅਰ। ਓ ਮਾਈ ਗॉड, so beautiful. Okay, so now let's get back to Karela piyaz. So now I'm adding salt and red chili. After that I'll be adding coriander powder and a little bit of cumin powder. And lastly adding a little bit of turmeric and then mix it well. So if you want to see the ਵਿੱਚ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ। ਸੋ ਹੁਣ ਇਹਨੂੰ ਮੈਂ ਬਸ 5 ਮਿੰਟ ਲਈ ਹੋਰ ਕੁੱਕ ਕਰਨਾ। ਇਟਸ ਆਲਮੋਸਟ ਡਨ। And there you have it. Our karele piyaz sabji is ready to be served. Guys, this sabji बहुत ही ज़्यादा healthy है as it is low in calories and high in fiber. So what are you waiting for? जाओ kitchen ਦੇ ਵਿੱਚ and फटाफट ਇਹਨੂੰ ਬਣਾਓ।
Okay, let's take a bite here to tempt you even more. I hope this recipe is useful for you, so don't forget to like, subscribe and share Mongaz Food Lab.